ਹੁਣ ਕਈ ਬੰਦੇ ਫੋਨ ਮੈਸੇਜ ਕਰਕੇ ਕਹਿਣਗੇ ਵੀ ਬਈ ਫੋਨ ਨਹੀਂ ਚੱਕਦਾ ਸਾਡਾ, ਵੱਡਾ ਬੰਦਾ ਹੋ ਗਿਆ, ਇੱਦਾਂ ਉੱਦਾਂ। ਉਸਤਾਦ ਮੈਂ ਇੱਕੋ ਗੱਲ ਕਹੂੰਗਾ, ਇੱਥੇ ਸਾਰਾ ਦਿਨ ਅਸੀਂ ਕੰਮ ਤੇ ਹੋਈਦਾ, ਫੋਨ ਚੱਕਣ ਦਾ ਜਮਾਂ ਵੇਲ ਨਹੀਂ ਹੁੰਦਾ। ਕਈ ਵਾਰ ਤਾਂ ਰੋਟੀ ਵੀ ਨਹੀਂ ਖਾਈਦੀ ਉਸਤਾਦ। ਪਹਿਲਾਂ ਬੜਾ ਯਾਰੀਆਂ ਦੋਸਤੀਆਂ ਪਗਾ ਲੀਆਂ, ਲੱਡੂ ਗਿਰੀਆਂ ਲੱਡੂ ਬੰਦਿਆਂ ਦੀਆਂ, ਹੈ ਬੜੇ ਘਾਟੇ ਖਾ ਲਏ। ਪਰ ਹੁਣ ਸਾਨੂੰ ਸਾਡੇ ਮਾਂ ਬਾਪ ਦੀ ਜ਼ਿੰਦਗੀ ਸੁਧਾਰ ਲੈਣ ਦਿਓ ਬਈ। ਅਸੀਂ ਬੜਾ ਮਾੜਾ ਟਾਈਮ ਦੇਖਿਆ, ਸਾਨੂੰ ਸਾਡੀ ਜ਼ਿੰਦਗੀ ਬਣਾ ਲੈਣ ਦਿਓ ਬਾਈ ਬਣ ਕੇ। ਸਾਨੂੰ ਮਿਹਨਤਾਂ ਦਾ ਨਸ਼ਾ ਕਰੀ ਵੱਤ ਰੱਖਦਾ ਨਹੀਂ, ਸਾਡਾ ਟਾਰਗੇਟ ਉੱਤੋਂ ਨਾ ਧਿਆਨ ਬਦਲੇ। ਸਾਡੇ ਨਾਮ ਦਾ ਫਲੈਗ ਥੱਲੇ ਲਾਉਣ ਵਾਸਤੇ ਨਹੀਂ ਕੋਈ ਤੀਰ ਬਦਲੇ ਤੇ ਕੋਈ ਕਮਾਨ ਬਦਲੇ। ਅਸੀਂ ਹਰੇ